नाजरीन प्रोग्राम जुर्म अंजाम के साथ मैं हूं तारिक हफीज। जियाबग्गा का इलाका है जहां पर हम मौजूद हैं और यहां पर 8 दिन पहले मर्डर हुआ और खातून को इसलिए गोलियों से छलनी कर दिया गया कि क्योंकि वो शादी अपनी मर्जी से या घर वालों की मर्जी से करना चाहती थी और शादी वाले दिन ही उसको मर्डर किया गया। वाकया क्या था, किस तरीके से किया गया, अहलियान इलाका से बात करेंगे और उसके बाद फैमिली से भी जानेंगे। नाज़रीन, हमारे मुआशरे में इस किस्म के कत्ल क्यों होते हैं, क्यों अपनी मर्जी थोपने की कोशिश की जाती है और क्रिश्चियन फैमिली का जो है वो मर्डर किया गया जबकि जो दूसरे साहब हैं उनका ये इरादा था कि उसको मुसलमान करके लड़की को उसके बाद उसके साथ शादी की जाए। जब वालदैन रजामंद नहीं है और लड़की भी रजामंद नहीं नज़र आ रही और उसकी शादी वाले दिन सिर्फ इसलिए किसी और घर में बीवी की हैसियत से ना जाए और ये बेटी अपना घर जो है वो ना बसा सके। यहाँ मौलेदार पहले मौजूद हैं, फिर खवातीन से बात करेंगे, फिर फैमिली की जानी पड़ेंगे। आप यहीं रहते हैं? हाँ जी। की वाकया की पेश आया? वाकया पेश आया जी, बच्ची जी उन्होंने लगाया नहीं ड्यूटी पार्लर से एक पीड़ी गली जा गोली मारती। ड्यूटी पार्लर कौन लेके गया? बेटी ले गई जी। बेटी थोड़ी? हाँ जी साहब, बेटी पहनी है जो उठी बैठी। हाँ जी, तुसी इस मोहल्ले च रहंदे हो? हाँ जी जी, इतने रहने। की वाकया पेश आया सी? सर वाकया पेश आया सी, उसकी शादी सी, पार्लर जा रहे थे, ठीक है, उसकी बहन लेके गई थी। अच्छा, ठीक है। उधर गली च लगाया ने, लड़का उधर खड़ा हुआ था, नारों दे तीन सात और थे, तीन लड़के और थे उस लड़के के साथ, सात। अच्छा। और लड़कियों को नहीं बताया इधर गोली लग गई है या नहीं लग गई है, वो भी भाग गए साथ ही उसके। गोली एक ही मारी है? नहीं जी, गोलियां दो तीन चली गई हैं। अच्छा, दो तीन गोलियां जी, बस इतना लग। शादी वाले दिन ही हो, मतलब पार्लर के लिए तैयार हो? हाँ जी। ठीक है, तो उस तो पहले मामले से पता था ना? नहीं जी सर। तुसी भी करंदे हो? हाँ जी। अच्छा, की वाकया सी? वाकया जनाब, शादी सी उन्दी सुबह बरात आने सी, आज जी मैं मतलब गई ने कुड़ियां, हाँ। तो रास्ते च लगिया जाते जाने, उन्हें खरे कितने ख्याल रखा, उन्हें जाद गोली मार दी। उन्हें पहले ही मतलब देखा होगा किधर जाना है, किधर नहीं, रैकी की रखा, किधर ध्यान रखा है भी, मतलब लगियां जांदे जाने, तो ना गोली मार दी। सिर्फ एक लड़की सी हो कि जड़ी कत्ल हुई, तो दूसरी ओदी सिस्टर, ओदी भैन सी वड्डी, ओदी बस ओदी भैन सी। हां जी, दोनों सी। ते भैन ने देखा वाकया सर? हां जी। ਤੁਸੀਂ ਵੀ ਇੱਥੇ ਰਹਿੰਦੇ? ਜੀ, ਅਸੀਂ ਉੱਥੇ ਰਹਿੰਦੇ। ਕੀ ਵਾਕਿਆ ਸੀ ਸਰ? ਮਹਿੰਦੀ ਵਾਲੇ ਦਿਨ ਨਾ ਰਾਤ ਇੱਕ ਦਿਨ ਬਾਅਦ ਬਰਾਤ ਆਉਣੀ ਸੀ ਅਤੇ ਉਹ ਆਪਣਾ ਪਾਰਲਰ ਜਾ ਰਹੇ ਸਨ ਅਤੇ ਇਹਨਾਂ ਨੇ ਕਿਤੇ ਪਤਾ ਕੀਤਾ, ਪਿੱਛਾ ਕੀਤਾ ਅਤੇ ਉੱਥੇ ਜਾ ਕੇ ਜਿੱਥੇ ਮਤਲਬ ਭੀੜੀ ਗਲੀ ਆਉਂਦੀ ਉੱਥੇ ਰਸਤੇ ਘੱਟ ਲੋਕ ਹੁੰਦੇ ਨੇ, ਉੱਥੇ ਜਾ ਕੇ ਇਹਨਾਂ ਨੇ ਫਾਇਰ ਮਾਰਤਾ, ਨਾਲ ਸਿਸਟਰ ਸੀ ਵੱਡੀ ਹੁੰਦੀ ਅਤੇ ਨਾਲ ਉਹ ਸਨ ਅਤੇ ਫਰਾਰ ਹੋ ਗਏ। ਗੋਲੀ ਫਾਇਰ ਕਿਉਂ ਮਾਰਿਆ? ਪਤਾ ਨਹੀਂ ਸਰ ਫਾਇਰ ਕਿਉਂ ਮਾਰਿਆ, ਸ਼ਾਦੀ ਸੁਬਹ ਆਉਂਦੀ ਸੀ। ਹੁਣ ਇਹ ਤਾਂ ਗੱਲ ਦੱਸ ਨਹੀਂ ਪਤਾ ਕਿਉਂ ਮਾਰਿਆ। ਤੁਸੀਂ ਵੇਖ ਰਹੇ ਜੋ ਉਹਦੀ ਸ਼ਾਦੀ ਸਵੇਰੇ ਤੇ ਉਹ ਉੱਥੇ ਗਈ ਸੀ ਭੈਣ ਨੂੰ ਲੈ ਕੇ ਨਾਲ, ਤੇ ਉੱਥੇ ਉਹ ਲੋਕੀ ਕਿਤੇ ਅੱਗੇ ਬੈਠੇ ਸੀ ਜਾਂ ਪਿੱਛਾ ਕੀਤਾ ਨੇ, ਤੇ ਉਹਨੇ ਉੱਥੇ ਫਾਇਰ ਮਾਰ ਦਿੱਤਾ। ਫਾਇਰ ਜਿਹਨੇ ਮਾਰਿਆ ਜਾਣਦੇ ਹੋ? ਹਾਂ, ਫਾਇਰ ਮਾਲੇ ਦਾ ਮੁੰਡਾ। ਮਾਲੇ ਦਾ ਮੁੰਡਾ? ਭਤੀਜਾ? ਹਾਂ, ਭਤੀਜਾ ਮਾਲੇ ਦਾ, ਕਾਦਮ ਦਾ ਮੁੰਡਾ। ਤਗੜਾ ਬੰਦਾ? ਹਾਂ ਬਾਬਾ, ਤਗੜਾ ਤਾਂ ਡਾ ਬਣਦਾ ਕੁਛ ਨਹੀਂ ਨਾ ਪਿਆ। ਅੱਛਾ, ਕਾਫੀ ਤਗੜਾ? ਹਾਂ, ਕਾਫੀ ਤਗੜਾ। ਕੀ ਕਰਦਾ? ਆਪਣਾ ਪਹਿਲੀ ਭੇਜਦੇ ਨਾ, ਬਾਲੀ ਬਣਾਉਣ ਦਾ ਸਾਰਾ, ਸਾਰੀ ਪਹਿਲੀ ਇਹਨਾਂ ਦੀ ਜੀ, ਕਾਫੀ ਜ਼ਿਆਦਾ ਰਕਬਾ ਇਹਨਾਂ ਦਾ, ਰਕਬਾ ਵਗੈਰਾ, ਸਿਆਸਤ ਵਗੈਰਾ? ਹਾਂਜੀ, ਸਿਆਸਤ ਵਗੈਰਾ ਵੀ ਕਰਦੇ ਨੇ। ਚੇਅਰਮੈਨ ਵਗੈਰਾ? ਚੇਅਰਮੈਨ ਦਾ ਉਮੀਦਵਾਰ ਇੱਕ ਵਾਰੀ ਹੋਇਆ ਸੀ 2013 ਜਿਹੜਾ ਇਲੈਕਸ਼ਨ ਬੰਦ ਹੋ ਗਿਆ, ਅਤੇ ਉਸ ਤੋਂ ਬਾਅਦ ਮਤਲਬ ਸਿਆਸਤ 'ਚ ਹੈ, ਸਿਆਸਤ 'ਚ MP ਮੈਨੂੰ ਸਪੋਰਟ ਕਰਦਾ। ਸਿਆਸੀ ਬੰਦਾ ਜਿਹਨੇ ਫਾਇਰ ਮਾਰਿਆ? ਹਾਂਜੀ। ਕੀ ਵਾਕਿਆ ਬਜ਼ੁਰਗ? ਬਾਕੀ ਬੱਚੀ ਨਾਲ ਸਾਡੀ ਵੱਡੀ ਛੋਟੀ ਇਹ ਸੀ, ਗਲੀ ਲਗੀਆਂ ਤਾਂ ਉਹ ਤਾਂ ਨਹੀਂ ਪਤਾ ਕਿਹੜੇ ਵੇਲੇ ਹੋ ਗਏ ਅੱਗੇ ਮਗਰ ਲਗਾ ਗਿਆ, ਅਤੇ ਜਿਹੜੇ ਸ਼ਾਦੀ ਸੀ ਤਾਂ ਰਾਤ ਨੂੰ ਉਹਨੇ ਸ਼ਾਮ ਲੋਡੇ ਦਾ ਪੈਰ ਮਾਰਤਾ। ਇਹ ਵਾਕਿਆ ਹੋਇਆ ਸਾਡੇ ਨਾਲ, ਗਰੀਬ ਬੰਦੇ ਹਾਂ ਔਰ ਮਾੜੇ ਹਾਂ। ਤੁਸੀਂ ਇੱਥੇ ਰਹਿੰਦੇ ਹੋ? ਕੀ ਲੱਗਦੀ ਤੁਹਾਡੀ? ਭਤੀਜੀ ਪੇਸ਼ ਸੀ। ਭਤੀਜੀ? ਸਾਨੂੰ ਸਲਾਹ ਚਾਹੀਦਾ, ਸਾਨੂੰ ਇਨਸਾਫ ਹੋ ਨਹੀਂ ਰਿਹਾ। ਹਾਂ, ਪੜਿਆ ਨਹੀਂ ਗਿਆ। ਠੀਕ ਹੈ ਜੀ। ਤੁਸੀਂ ਵੀ ਇੱਥੇ? ਹਾਂਜੀ। ਭਤੀਜੀ ਤੁਹਾਡੀ? ਹਾਂਜੀ, ਸਾਡੀ ਭਤੀਜੀ ਹੈ।
ਤਿਆਰੀ ਕਰਨ ਵਾਸਤੇ ਤੇ ਰਾਹ ਦੇ ਵਿਚ ਉਥੇ ਫੈਲ ਮਾਰ ਦਿੱਤਾ ਗਲੀ ਦੇ ਵਿਚ। ਸਾਨੂੰ ਤਾਂ ਬਾਅਦ ਚ ਫਿਰ ਪਤਾ ਲੱਗਾ ਮੁਜਰਮ ਵੀ ਨੀ ਅਜੇ ਪੇਸ਼ ਹੋਇਆ, ਕੋਈ ਕਰ ਹੀ ਨੀ ਰਿਹਾ, ਅਦਲ ਹੀ ਨਹੀਂ ਹੋ ਰਿਹਾ, ਇਨਸਾਫ ਹੀ ਨਹੀਂ ਹੋ ਰਿਹਾ। ਅਸੀਂ ਰੋ ਰੋ ਕੇ ਆਪਣੇ ਘਰ ਵਧਣ ਦਾ ਕੋਈ ਸਾਡੀ ਸੁਣਾਈ ਨਹੀਂ ਹੁੰਦੀ। ਸਾਰੀਆਂ ਤਿਆਰੀਆਂ ਸੀ ਤੁਹਾਡੀਆਂ ਬਰਾਤ? ਹਾਂਜੀ ਬਿਲਕੁਲ ਤਿਆਰੀ ਸੀ। ਹਾਂਜੀ ਤੁਸੀਂ ਵੇਖ ਰਹੇ? ਹਾਂਜੀ ਬੱਚੀ ਜਿਹੜੀ ਸੀ ਪਾਰਲਰ 'ਚ ਜਾ ਰਹੀ ਸੀ ਜੀ, ਦੋਵੇਂ ਭੈਣਾਂ ਜਾ ਰਹੀਆਂ ਸੀ ਪਾਰਲਰ 'ਚ, ਅਤੇ ਇਹਨਾਂ ਨੂੰ ਪਤਾ ਨਹੀਂ ਕੀ ਦੁੱਖ ਸੀ ਉਹਦੇ ਨਾਲ, ਕੀ ਰੰਜ ਸੀ, ਕਿਸੇ ਮੁੰਡੇ ਨੂੰ ਮਾਰ ਲੈਂਦੇ, ਸਾਨੂੰ ਪਤਾ ਲੱਗਦਾ ਵੀ ਕਿਸੇ ਮਾਰ ਦਾ ਨਹੀਂ ਪਤਾ ਕੀ ਸੀ। ਨਹੀਂ ਕੋਈ ਰੰਜ ਨਹੀਂ ਹੈਗਾ ਜੀ, ਰੰਜ ਕੋਈ ਨਹੀਂ ਸੀ, ਕੋਈ ਨਹੀਂ ਹੈਗਾ ਜੀ, ਕਿਸੇ ਕਿਸਮ ਦੀ ਵੀ ਕੋਈ ਗੱਲ ਨਹੀਂ ਹੈਗੀ। ਅਤੇ ਇਹਨਾਂ ਪਤਾ ਨਹੀਂ ਕੀ ਉਹਨਾਂ ਧਿਆਨ ਰੱਖਿਆ ਵੀ ਇਹਦੀ ਸ਼ਾਦੀ ਨਹੀਂ, ਅਸੀਂ ਹੋਣ ਦੇਣੀ ਕੀ ਗੱਲ। ਅਤੇ ਉਹਨਾਂ ਨੇ ਲੱਗੀਆਂ ਜਾਂਦੀਆਂ ਨੂੰ ਰਾਹ ਫੈਰ ਮਾਰ ਦਿੱਤਾ, ਫੈਰ ਜਦੋਂ ਮਾਰਿਆ ਅਤੇ ਇੱਥੇ ਸਾਨੂੰ ਪਤਾ ਲੱਗਾ ਸੀ ਵੀ ਭੱਜ ਭੁੱਜ ਕੇ ਗਏ, ਉਹ ਫਰਾਰ ਹੋਇਆ ਜੀ। ਕਿੱਥੇ ਵੱਜੇ ਸੀ? ਇੱਥੇ ਵੱਜਿਆ ਜੀ, ਅਤੇ ਤਾਂ ਚੜ੍ਹ ਗਿਆ ਕਲੇਜੇ ਨੂੰ, ਅਤੇ ਉਹ ਦਿਲ 'ਤੇ ਵੱਜ ਗਿਆ ਅਤੇ ਉਹ ਮਰ ਗਈ ਜੀ। ਅਤੇ ਲਿਆਇਆ, ਸਾਨੂੰ ਇਨਸਾਫ਼ ਨਹੀਂ ਮਿਲ ਰਿਹਾ। 8 ਦਿਨ ਹੋ ਗਏ ਇਸ ਵਾਕਏ ਨੂੰ? 8 ਤਾਰੀਖ ਦਾ? ਹਾਂਜੀ ਹਾਂਜੀ 8 ਤਾਰੀਖ ਹੋ ਗਈ, 8 ਤਾਰੀਖ ਕਾ ਯੇ ਵਾਕਿਆ ਹੈ। ਔਰ ਯਹਾਂ ਸੇ ਸਿਰਫ ਅਗਲੇ ਦਿਨ ਜੈਸੇ ਬਾਰਾਤ ਆਨੀ ਔਰ ਸ਼ਾਮ ਕੋ ਮਹਿੰਦੀ ਕੇ ਲੀਏ ਤਿਆਰ ਹੋਣੇ ਕੇ ਲੀਏ ਵੋ ਪਾਰਲਰ ਗਈ ਹੈ ਆਪਣੀ ਬਹਿਨ ਕੇ ਸਾਥ, ਬੜੀ ਬਹਿਨ ਕੇ ਸਾਥ। ਜਬ ਵੋ ਪਾਰਲਰ ਪਹੁੰਚੀ ਹੈ ਤੋ ਵਹਾਂ ਪਰ ਵੋ ਸ਼ਖਸ ਪਹੁੰਚਾ ਜਿਸਕੇ ਯੇ ਬਤਾ ਰਹੇ ਹੈ ਕਿ ਵੋ ਚੇਅਰਮੈਨ ਕਾ ਇਲੈਕਸ਼ਨ ਵੀ ਕੰਟੈਸਟ ਕਰ ਚੁੱਕਾ ਹੈ। ਨਾਜ਼ਰੀਨ ਜਿਸ ਦਿਨ ਮਹਿੰਦੀ ਥੀ, ਜਿਸ ਰਾਤ ਮਹਿੰਦੀ ਥੀ, ਉਸ ਰਾਤ ਵੋ ਆਪਣੀ ਬੜੀ ਸਿਸਟਰ ਕੇ ਸਾਥ, ਬੜੀ ਬਹਿਨ ਕੇ ਸਾਥ ਪਾਰਲਰ ਗਈ ਹੈ ਜੋ ਕਿ ਪਿਛਲੀ ਗਲੀ ਮੇਂ, ਔਰ ਉਸ ਪਿਛਲੀ ਗਲੀ ਮੇਂ ਜੋ ਹੈ ਵੋ ਫਾਇਰ ਕਰਕੇ ਉਸਕੋ ਮੌਤ ਕੇ ਘਾਟ ਉਤਾਰ ਦਿਆ ਗਿਆ। ਰੰਜਿਸ਼ ਔਰ ਜੋ ਖਲਿਸ਼ ਥੀ ਵੋ ਅਭੀ ਇਨ ਲੋਗੋ ਨੇ ਤੋ ਨਹੀਂ ਬਤਾਈ ਕਿ ਕਿਆ ਹੈ, ਆਖਿਰ ਕਿਉਂ ਉਸਨੇ ਇਸ ਤਰੀਕੇ ਸੇ ਕੀਆ, ਯੇ ਤੋ ਫੈਮਿਲੀ ਸੇ ਜਾਣੇਂਗੇ। ਯਹਾਂ ਪਰ ਦੀਗਰ ਮੁਹੱਲੇਦਾਰ ਖਵਾਤੀਨ ਮੌਜੂਦ ਹੈਂ, ਆਪ ਇਧਰ ਆਤੀ? ਹਾਂਜੀ। ਕੀ ਕਿਆ ਵਾਕਿਆ ਪੇਸ਼ ਆਇਆ ਤੁਹਾਨੂੰ? ਬਾਈ ਪਾਰਲਰ ਲੱਗੀਆਂ ਜਾਂਦੀਆਂ ਸੀ ਦੋਵੇਂ ਭੈਣਾਂ ਮਹਿੰਦੀ ਲਵਾਉਣ, ਅਤੇ ਗਈਆਂ ਨੇ ਗਲੀ ਦੇ ਵਿੱਚ ਗਈਆਂ ਨੇ ਅਤੇ ਉਹਨਾਂ ਗੋਲੀ ਮਾਰ ਦਿੱਤੀ। ਕੋਈ ਇਨਸਾਫ਼ ਨਹੀਂ ਹੋਇਆ, ਕੋਈ ਇਨਸਾਫ਼ ਨਹੀਂ ਮਿਲਿਆ, ਅੱਜ 10 ਦਿਨ ਹੋ ਗਏ ਨੇ ਸਾਨੂੰ ਕਲਪਦਿਆਂ ਨੂੰ। ਨਹੀਂ ਉਹਨੇ ਮਾਰਿਆ ਕਿਉਂ, ਇੰਨਾ ਜ਼ੁਲਮ ਕਿਉਂ ਕੀਤਾ? ਪਤਾ ਕੋਈ ਨਹੀਂ ਸਾਨੂੰ, ਇਹ ਨਹੀਂ ਸਬੂਤ ਵੀ ਕਿਉਂ ਮਾਰਿਆ ਸਾਨੂੰ। ਇਹ ਲੜਕੀ ਨਾਲ ਦੁਸ਼ਮਣੀ ਕੱਢੀ ਉਹ ਦੁਸ਼ਮਣੀ ਕੱਢੀ ਉਸ ਕੁੜੀ ਨੇ ਤਾਂ ਕੋਈ ਵੀ ਨਹੀਂ, ਸਾਡੀ ਦੁਸ਼ਮਣੀ ਹੈਗੀ ਨਹੀਂ ਸੀ ਉਹਨਾਂ ਨਾਲ। ਪਾਰਲਰ ਚੱਲੀ ਸੀ ਮਹਿੰਦੀ ਲਵਾਉਣ, ਉਹਨੇ ਪਿੱਛੋਂ ਗੋਲੀ ਮਾਰ ਕੇ, ਉਹ ਕੁੜੀ ਤਾਂ ਜਿਹੜੀ ਨਾਲ ਸੀ ਵੱਡੀ ਭੈਣ, ਉਹ ਤੇ ਉਹਦੇ ਦੁਆਲੇ ਹੋ ਗਈ, ਉਹ ਨੱਸ ਗਿਆ, ਬਚ ਗਿਆ। ਉਸ ਤੋਂ ਬਾਅਦ ਗ੍ਰਿਫਤਾਰ ਨਹੀਂ ਹੋਣ ਡਿਆ, ਅਜੇ 8 ਦਿਨ ਹੋ ਗਏ, 10 ਦਿਨ ਹੋ ਗਏ, ਅਜੇ ਨਹੀਂ ਫੜੀ ਚ। 8 ਤਰੀਕ ਦਾ ਵਾਕਿਆ ਜੀ, ਵਾਕਿਆ ਇਸ ਕਿਸਮ ਦਾ ਮਤਲਬ ਯਾ ਤੇ ਕਦੇ ਇਹਨਾਂ ਨਾਲ ਕੋਈ ਲੜਾਈ ਹੋਵੇ? ਨਹੀਂ ਕੋਈ ਲੜਾਈ ਨਹੀਂ, ਆ ਗਵਾਂਢ ਮੱਥਾ ਹੈ, ਕੋਈ ਲੜਾਈ ਨਹੀਂ। ਉਹ ਮਤਲਬ ਲੜਾਈ ਨਹੀਂ ਸੀ ਤੇ ਉਹਨੇ ਫਿਰ ਮਾਰਿਆ ਕਿਉਂ? ਪਤਾ ਨਹੀਂ ਉਹਨੇ ਕਿਉਂ ਮਾਰਿਆ ਹੋਵੇਗਾ, ਕੋਈ ਪਤਾ ਨਹੀਂ ਕੀ ਦੁਸ਼ਮਣੀ ਸੀ, ਕੀ ਗੱਲ ਸੀ, ਕੀ ਬਾਤ ਸੀ, ਕੋਈ ਪਤਾ ਨਹੀਂ ਹੈਗਾ। ਭੈਣ ਦੇ ਦੁਆਲੇ ਹੋ ਗਈ, ਇਹ ਨੱਸ ਗਿਆ ਮਾਰ ਕੇ। ਤੁਸੀਂ ਇੱਥੇ ਰਹਿੰਦੇ? ਕੀ ਵਾਕਿਆ ਸੀ, ਮਤਲਬ ਕਿਉਂ ਮਾਰਿਆ? ਸਭ ਤੋਂ ਵੱਡਾ ਸਵਾਲ, ਗਈ ਹੈ ਤੇ ਮਹਿੰਦੀ ਲਾਉਣ ਗਏ ਨੇ ਬਸ। ਉਸ ਤੋਂ ਪਹਿਲੇ ਉਹ ਕੋਈ ਰਿਸ਼ਤਾ ਵਗੈਰਾ ਵੀ ਭੇਜਿਆ ਸੀ ਉਹਨੇ ਕੋਈ ਇਸ ਕਿਸਮ ਦਾ? ਕੋਈ ਨਾ, ਮਤਲਬ ਇਲਮ ਜੇ ਵੀ ਕੋਈ ਨਹੀਂ? ਕੋਈ ਗੱਲ ਨਹੀਂ ਹੈ। ਫਿਰ ਮਾਰਿਆ ਕਿਉਂ? ਮਤਲਬ ਇਸ ਤਰ੍ਹਾਂ ਤਾਂ ਨਹੀਂ ਕਿ ਕਿਸੇ ਦੀ ਸ਼ਾਦੀ ਹੋਵੇ ਤੇ ਉਹਨੂੰ ਬੰਦਾ ਮਾਰ ਦੇਵੇ ਔਰ ਉਸੇ ਨੂੰ ਮਾਰੇ ਟਾਰਗੇਟ ਕਰਕੇ? ਬਸ ਜੀ ਨਹੀਂ ਭਾਜੀ, ਸਾਡਾ ਦੁੱਖ ਰਾਂਝ ਨਹੀਂ, ਅਸੀਂ ਗਰੀਬ ਬੰਦੇ ਹਾਂ, ਸਾਨੂੰ ਇਨਸਾਫ਼ ਨਾਲ ਸੀ ਕਿਹੜੀ, ਤਾਂ ਸਾਡੀ ਕੋਈ ਸੁਣਦਾ ਹੀ ਨਹੀਂ, ਸਾਡੇ ਘਰੇ ਉਹ ਤਗੜਾ ਸੀ, ਅਸੀਂ ਗਰੀਬ ਸਾਂ, ਸਾਡਾ ਕਿਹੜਾ, ਮੇਰਾ ਦੁੱਖ ਰਾਂਝ ਸੀ, ਕੋਈ ਦੁੱਖ ਰਾਂਝ ਨਹੀਂ ਸੀ। ਇਹ ਤਾਂ ਗੱਲ ਮੈਂ ਕਰ ਰਿਹਾ ਕਿ ਕੋਈ ਦੁੱਖ ਨਹੀਂ, ਕੋਈ ਤਕਲੀਫ਼ ਨਹੀਂ, ਮਾਰਿਆ ਕਿਉਂ? ਲੜਕੀ ਨੂੰ ਗੋਲੀ ਮਾਰੀ, ਪਿੱਛੋਂ ਪਾਰਲਰ ਚ ਗਈ ਸੀ, ਸਾਰੀ ਸ਼ਾਦੀ ਦੀ ਤਿਆਰੀ ਮੁਕੰਮਲ? ਹਾਂ ਮੁਕੰਮਲ ਸੀ ਸਭ ਕੁਛ, ਸੁਭਾ ਬਰਾਤ ਆਉਣੀ ਸੀ, ਸਾਰਾ ਕੁਛ ਠੀਕ ਸੀ, ਸਾਰਾ ਮੁਕੰਮਲ ਸੀ ਯਾਰ ਕਾਲ। ਹਾਂਜੀ
ਹਾਂਜੀ ਇੱਥੇ ਰਹਿੰਦੇ ਆ ਸੁਭ ਲੱਗਦੀ ਸੀ ਕੁੜੀ ਤੋਂ ਸਾਡੀ ਭਤੀ ਸੀ ਮੇਰਾ ਜੇਠ ਲੱਗਦਾ ਜਿੰਦੀ ਧੀ ਸੀ ਬਹੁਤ ਦੁੱਖ ਹੋਇਆ ਇਸ ਗੱਲ ਦਾ ਸਾਨੂੰ ਸਾਨੂੰ ਇਨਸਾਫ ਨੀ ਮਿਲਿਆ ਇਹ ਧੀ ਇੱਕ ਕੁੜੀ ਪਾਰਲਰ ਗਈ ਸੁਭਾ ਬਰਾਤ ਆਉਣੀ ਸੀ ਪਿੱਛੋਂ ਫੈਰ ਮਾਰਿਆ ਫੈਰ ਮਾਰ ਕੇ ਭੱਜ ਗਿਆ ਪਤਾ ਨੀ ਲੱਗਾ ਉਹ ਵਿਚਾਰੀ ਕੁੜੀ ਦੇ ਕੋਲ ਲੱਗ ਪਈ ਹੈ ਬਰਾਤ ਕਿੱਧਰੋਂ ਆਉਣੀ ਸੀ ਬਰਾਤ ਇੱਥੋਂ ਲੋਰੋ ਆਉਣੀ ਸੀ ਬਹੁਤ ਇਸ ਗੱਲ ਦਾ ਜ਼ੁਲਮ ਕੀਤਾ ਅਗਰ ਮਾੜਿਆ ਗਰੀਬਾਂ ਦੇ ਨਾਲ ਤੁਸੀਂ ਵੇਖਦੇ ਰਹਿੰਦੇ ਸਵਾਲ ਕੋਈ ਵੀ ਨਹੀਂ ਜੀ ਗਰੀਬਾਂ ਦੀ ਗੱਲ ਸੁਣਦਾ ਹੀ ਕੋਈ ਨਹੀਂ ਸਾਨੂੰ ਗਰੀਬਾਂ ਨੂੰ ਇਨਸਾਫ ਚਾਹੀਦਾ ਨਿੱਕੇ ਨਿੱਕੇ ਬੱਚੇ ਨੇ ਤੇ ਨਾ ਕੋਈ ਦੁੱਖ ਨਾ ਕੋਈ ਲੰਜ ਕੋਈ ਮਸਲਾ ਨਹੀਂ ਕਦੇ ਕੋਈ ਧਮਕੀ ਵੀ ਨਹੀਂ ਦਿੱਤੀ ਕੁੜੀ ਨੂੰ ਕਿ ਮੈਂ ਮਾਰ ਦਿਆਂਗਾ ਇਹ ਬਸ ਨਹੀਂ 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 ਪਤਾ ਸਾਨੂੰ ਇਹਨਾਂ ਨਹੀਂ ਪਤਾ ਨਹੀਂ ਪਤਾ ਤੁਸੀਂ ਵੀ ਇੱਥੇ ਰਹਿੰਦੇ ਹਾਂਜੀ ਇੱਥੇ ਰਹਿੰਦੇ ਕਿਸ ਕਿਸ ਟਾਈਮ ਦਾ ਵਾਕਿਆ ਹੈ ਇਹ ਵਾਕਿਆ 2:30 ਵਜੇ ਦਾ ਟਾਈਮ 2:30 ਵਜੇ ਪਾਰਲਰ ਗਈ ਹਾਂ ਹਾਂਜੀ ਵੱਡੀ ਭੈਣ ਨਾਲ ਹਾਂ ਪੁੱਤਰ ਇਨਸਾਫ ਕਰ ਦਿਓ ਗਰੀਬਾਂ ਦਾ ਤੁਸੀਂ ਸਾਡਾ ਇਨਸਾਫ ਤੇ ਮਤਲਬ ਆਵਾਜ਼ ਤੇ ਪਹੁੰਚ ਜਾਏਗੀ ਜਿਹੜੀ ਮਤਲਬ ਜਿਹੜਾ ਵਾਕਿਆ ਹੋਇਆ ਹਾਂ ਵੀ ਮੇਰਾ ਬੇਟਾ ਨਾ ਇਨਸਾਫ ਕਰ ਦਿਓ ਗਰੀਬਾਂ ਦਾ ਨਹੀਂ ਤੇ ਸਾਡੇ ਨਾਲ ਫੇਰ ਵੀ ਇੰਜ ਕਰਨਗੇ ਪਹਿਲੇ ਵੀ ਕੀਤਾ ਕਦੇ ਨਹੀਂ ਆਹ ਵਾਕਿਆ ਪਹਿਲਾਂ ਹੋਇਆ ਨਾ ਪਹਿਲੇ ਕੀਤਾ ਨਾ ਮਤਲਬ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਹੋਏਗਾ ਤੇ ਇਹ ਵਾਕਿਆ ਕਿਉਂ ਹੋਇਆ ਜੇ ਸਾਨੂੰ ਪੁੱਤਰ ਪਤਾ ਹੁੰਦਾ ਪੇ ਇਸ ਕਹਾਣੀ ਦਾ ਤਾਂ ਅਸੀਂ ਪਾਬੰਦ ਪਹਿਲਾਂ ਕਰ ਲੈਂਦੇ ਸਾਨੂੰ ਕਿਸੇ ਗੱਲ ਦਾ ਪਤਾ ਦੱਸਿਆ ਤੇ ਨਾ ਰਿਸ਼ਤਾ ਨਾ ਕੋਈ ਗੱਲ ਦੀ ਧੁਣਕ ਹੀ ਨਹੀਂ ਨਿਕਲੀ ਇਹਦੀ ਕੁੜੀ ਨੇ ਵੀ ਨਹੀਂ ਦੱਸਿਆ ਨਾ ਕੋਈ ਕੁੜੀ ਦੱਸਿਆ ਨਾ ਕੋਈ ਕੁੜੀ ਵੀ ਆਪਣੀ ਮਰਜ਼ੀ ਨਾਲ ਸ਼ਾਦੀ ਕਰ ਰਹੀ ਸੀ ਵਾਲਦੈਨ ਦੀ ਮਰਜ਼ੀ ਨਾਲ ਕਰ ਰਹੀ ਨਹੀਂ ਮਾਪਿਆਂ ਦੀ ਮਰਜ਼ੀ ਨਾਲ ਹੁੰਦੀ ਸੀ ਮਾਪਿਆਂ ਦੀ ਮਰਜ਼ੀ ਮਾਸੀ ਵੱਲੇ ਮੰਗੀ ਸੀ ਮਾਸੀ ਵੱਲੇ ਹਾਂਜੀ ਸੀ ਵੱਲੇ ਜੇ ਹੁੰਦਾ ਤੇ ਫਿਰ ਕੁੜੀ ਪਹਿਲਾਂ ਹੀ ਇਹ ਕੰਮ ਕਰ ਲੈਂਦੀ ਠੀਕ ਹੈ ਨਾ ਸਮਾਨ ਵੀ 8 ਦਿਨ ਪਹਿਲਾਂ ਗਿਆ ਚੱਲ ਆਖਿਰ ਮਤਲਬ ਨਾ ਪਹਿਲੇ ਇਸ ਕਿਸਮ ਕਾ ਵਾਕਿਆ ਪੇਸ਼ ਆਇਆ ਔਰ ਨਾ ਉਨਕੀ ਕੋਈ ਰੰਜਿਸ਼ ਥੀ ਨਾ ਕੁਛ ਐਸਾ ਖਲਿਸ਼ ਥੀ ਦਿਲ ਮੇ ਨਾ ਕੋਈ ਝਗੜਾ ਥਾ ਨਾ ਕੋਈ ਤਨਾਜ਼ਾ ਥਾ ਆਖਿਰ ਵਜ੍ਹਾ ਕਿਆ ਉਸ ਲੜਕੀ ਕੇ ਸਾਥ ਉਸਨੇ ਐਸਾ ਕਿਉਂ ਕਿਹਾ ਔਰ ਉਸਕੋ ਮੌਤ ਕੇ ਘਾਟ ਉਤਾਰ ਦਿਆ ਬਿਲਕੁਲ ਉਸ ਤਰ੍ਹਾਂ ਕਿ ਜੈਸੇ ਰਾਤ ਮਹਿੰਦੀ ਕੀ ਥੀ ਔਰ ਅਗਲੇ ਰਾਤ ਜੋ ਹੈ ਵੋ ਬਰਾਤ ਆਨੀ ਥੀ ਲਾਹੌਰ ਸੇ ਜੋ ਕਿ ਇਸਕੀ ਖਾਲਾ ਕੀ ਤਰਫ ਇਸਕਾ ਰਿਸ਼ਤਾ ਹੁਆ ਥਾ ਫੈਮਿਲੀ ਕਿਆ ਕਹਿਤੀ ਇਸ ਬਾਰੇ ਮੇਂ ਉਸੇ ਜਾਣਤੇ ਹੈ ਜਿੱਧਰ ਬੱਚੀ ਦੀ ਸ਼ਾਦੀ ਕਰ ਰਹੇ ਸੀ ਮੁਸਤਫਾ ਦੀ ਕੋਈ ਉਧਰ ਤੇ ਦੁਸ਼ਮਣੀ ਨਹੀਂ ਜੀ ਨਹੀਂ ਨਾ ਕਦੇ ਮੁਸਤਫਾ ਨਾਲ ਕੋਈ ਤੁਹਾਡੀ ਰੰਜਿਸ਼ ਕਦੇ ਕੋਈ ਲੜਾਈ ਝਗੜਾ ਸਾਡੇ ਨਾਲ ਤਾਂ ਹੀ ਰਹਿੰਦਾ ਸੀ ਵੀ ਜਿਵੇਂ ਸਾਡੇ ਆਪਦੇ ਨੇ ਸਾਡੇ ਪਿੰਡ ਦੀਆਂ ਨੇ ਆਣ ਕੇ ਨਾ ਦੱਸਿਆ ਹੈ ਅਸੀਂ ਤੇ ਆਪੋ ਆਪਣੇ ਨਾਲ ਲੱਗੇ ਹਾਂ ਤਿਆਰੀਆਂ ਕਰਨ ਕੋਈ ਕਿੱਧਰ ਨੂੰ ਕੋਈ ਕਿੱਧਰ ਨੂੰ ਵੀ ਅੱਜ ਦਵਾ ਦਾ ਵਾਹ ਕੰਮ ਸਾਡੇ ਨਾਲ ਹੋਣਾ ਹੈ ਅਸੀਂ ਨਾ ਤਿਆਰੀਆਂ ਕਰਨ ਡਏ ਹਾਂ ਅਤੇ ਪਿੱਛੋਂ ਸਾਨੂੰ ਇਹ ਗੱਲਾਂ ਦਾ ਪਤਾ ਲੱਗ ਗਿਆ ਇਹ ਦੋਵੇਂ ਭੈਣਾਂ ਗਈਆਂ ਨੇ ਸਾਨੂੰ ਆਣ ਕੇ ਜਿਵੇਂ ਮੁਹੱਲੇ ਵਾਲੇ ਮੁੰਡਿਆਂ ਨੇ ਆਣ ਕੇ ਮੋਟਰਸਾਈਕਲਾਂ 'ਤੇ ਲਗਾਇਆ ਨੇ ਅਤੇ ਸਾਡੇ ਕੋਲ ਤਾਂ ਤੁਰਿਆ ਵੀ ਨਹੀਂ ਸੀ ਜਾਣ ਦਾ ਤੁਸੀਂ ਉੱਥੇ ਮੌਕੇ 'ਤੇ ਪਹੁੰਚ ਗਏ ਸੀ ਹਾਂ ਮੈਂ ਨਾਲ ਰਹੀ ਹਾਂ ਅੱਛਾ ਫਿਰ ਤੁਸੀਂ ਇੱਥੋਂ ਡਰਾਇਮੰਡ ਹਸਪਤਾਲ ਲੈ ਗਏ ਹਾਂ ਮੈਂ ਨਾਲ ਰਹੀ ਤੁਹਾਨੂੰ ਕਿਨੇ ਫੋਨ ਕੀਤਾ ਬੱਚੇ ਨੂੰ ਫਾਇਲ ਉਹ ਪੁੱਤਰ ਮੇਰੇ ਨੂੰ ਪਤਾ ਕਿੰਨੇ ਕੀਤਾ ਸੀ ਸ਼ਾਮਾਂ ਨੇ ਅੱਛਾ ਕਿਸੇ ਹੋਰ ਨੇ ਮਤਲਬ ਆ ਹੋਰ ਉਧਰ ਗਈਆਂ ਸੀ ਕੀ ਟਾਈਮ ਸੀ ਜਦੋਂ ਫੋਨ ਆਇਆ ਕਿ ਬੱਚੇ ਨੂੰ ਫਾਇਲ ਮਾਰ ਇਹ ਗਾ ਸੀ ਕੋ 2 ਤੋਂ ਪਿੱਛੇ ਸੀ ਅੱਛਾ ਸਾਨੂੰ ਬੱਚੀ ਨੂੰ ਖੌਫ ਵੀ ਨਹੀਂ ਸੀ ਕੋਈ ਡਰ ਵੀ ਨਹੀਂ ਸੀ ਕੋਈ ਜੇ ਖੌਫ ਹੁੰਦਾ ਤੇ ਅਸੀਂ ਘਰੋਂ ਹੀ ਕੱਲ ਦੇ ਬੱਚੀ ਨੂੰ ਕੋਈ ਖੌਫ ਹੀ ਨਹੀਂ